ਸਰਕਾਰੀ ਸਕੂਲਾਂ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਦਿਸ਼ਾ ਨਿਰਦੇਸ਼ਾਂ ਦੇ ਮੋਤੀ ਨਗਰ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ ਬੱਚਿਆਂ ਦੇ ਸਰਬਪੱਖੀ ਵਿਕਾਸ ਦੇ ਲਈ ਬਾਲ ਪੋਸਟਰ ਰਿਲੀਜ਼ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਕੂਲ ਮੁਖੀ ਨੇ ਦੱਸਿਆ ਕਿ ਸਕੂਲੀ ਬੱਚਿਆਂ ਨੂੰ ਲੀਡਰਸ਼ਿਪ ਦੇ ਨਾਲ ਜੋੜਨ ਦੇ ਲਈ ਮਾਨਯੋਗ ਡੀਸੀ ਲੁਧਿਆਣਾ ਦੇ ਵੱਲੋਂ ਲੁਧਿਆਣਾ ਦੇ ਕੁਝ ਸਕੂਲਾਂ ਦੇ ਵਿੱਚ ਬਾਲ ਸੰਸਦ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਦਾ ਸੱਦਾ ਪੱਤਰ ਦਿੱਤਾ ਗਿਆ ਜਿਸ ਦੇ ਤਹਿਤ ਸਕੂਲੀ ਬੱਚਿਆਂ ਦੀ ਵੋਟਿੰਗ ਹੋਵੇਗੀ, ਜਿਸ ਤੋਂ ਬਾਅਦ ਵਿਧਾਨ ਸਭਾ ਦੇ ਤਰ੍ਹਾਂ ਸਕੂਲੀ ਬੱਚਿਆਂ ਨੂੰ ਸਿਹਤ ਮੰਤਰੀ, ਖੇਡ ਮੰਤਰੀ ਅਤੇ ਹੋਰ ਕੋਈ ਅਹੁਦੇ ਦਿੱਤੇ ਜਾਣਗੇ ਤਾਂ ਜੋ ਬੱਚੇ ਇਸ ਬਾਲ ਸੰਸਦ ਪ੍ਰੋਗਰਾਮ ਤੋਂ ਸਿੱਖ ਕੇ ਦੇਸ਼ ਦਾ ਭਵਿੱਖ ਬਣ ਸਕਣ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਬੜਾ ਥੈਂਕਫੁੱਲ ਹਾਂ ਡੀਸੀ ਸਾਹਿਬ ਦਾ ਵੀ ਬੜਾ ਵਧੀਆ ਪ੍ਰੋਜੈਕਟ ਜੋ ਇਹ ਗੌਰਮੈਂਟ ਸਕੂਲ ਦੇ ਵਿੱਚ ਅੱਜ ਲੈ ਕੇ ਆਏ ਨੇ। ਬਈ ਮਕਸਦ ਇਹ ਆ ਵੀ ਬੱਚਿਆਂ ਦੇ ਵਿੱਚ ਇੱਕ ਲੀਡਰਸ਼ਿਪ ਦੀ ਜਿਹੜੀ ਕੁਆਲਿਟੀ ਆ ਉਹ ਲੈ ਕੇ ਆਉਣੀ ਆ। ਅਸੀਂ ਦੇਖਦੇ ਹਾਂ ਵੀ ਬੱਚੇ ਆਮ ਤੌਰ 'ਤੇ ਜਿਹੜੇ ਨੇ ਇਸ ਚੀਜ਼ ਤੋਂ ਪਿੱਛੇ ਰਹਿ ਜਾਂਦੇ ਨੇ, ਅਤੇ ਜਿਹੜਾ ਇਹ ਪ੍ਰੋਜੈਕਟ ਆ ਬਾਲ ਸੰਸਦ ਬਣਾਉਣ ਦਾ, ਬੱਚਿਆਂ ਨੂੰ ਇੱਕ ਪੋਲੀਟੀਕਲ ਸਿਸਟਮ ਦਾ ਵੀ ਉਹਨਾਂ ਨੂੰ ਪਤਾ ਲੱਗੂਗਾ, ਉਹਨਾਂ ਨੂੰ ਵਰਕਿੰਗ ਪਤਾ ਲੱਗੂਗੀ ਵੀ ਪੋਲੀਟੀਕਲ ਸਿਸਟਮ ਕਿਵੇਂ, ਜਿਵੇਂ ਲੋਕ ਸਭਾ ਦੇ ਵਿੱਚ ਜਾਂ ਰਾਜ ਸਭਾ ਦੇ ਵਿੱਚ ਕਿਵੇਂ ਵਰਕ ਹੋ ਰਿਹਾ, ਅਤੇ ਉਹੀ ਸਿਸਟਮ ਨੂੰ ਅਸੀਂ ਜਿਹੜਾ ਗੌਰਮੈਂਟ ਸਕੂਲ ਦੇ ਵਿੱਚ ਡੀਸੀ ਸਾਹਿਬ ਵੱਲੋਂ ਜਿਹੜੇ ਸਾਨੂੰ ਗਾਈਡਲਾਈਨਸ ਮਿਲੀਆਂ ਨੇ ਉਹਨੂੰ ਅਸੀਂ ਲੈ ਕੇ ਅੱਜ ਅਸੀਂ ਇੱਕ ਅਨਾਊਂਸਮੈਂਟ ਕੀਤੀ ਆ। ਸਾਡੇ ਕੋਲ ਨੋਮੀਨੇਸ਼ਨਸ ਆਉਣਗੀਆਂ ਬੱਚਿਆਂ ਦੀਆਂ, ਫਸਟ ਆਫ ਆਲ ਬੱਚੇ ਸਾਨੂੰ ਆਪਣੇ ਨੇਮ ਦੇਣਗੇ ਵੀ ਕਿਹੜੀ ਕਮੇਟੀ ਦੇ ਵਿੱਚ ਬੱਚਾ ਵਰਕ ਕਰਨਾ ਚਾਹੁੰਦਾ, ਅਤੇ ਉਹਦੇ ਅਕੋਰਡਿੰਗਲੀ ਫਿਰ ਅਸੀਂ ਜਿਹੜੀਆਂ ਨੋਮੀਨੇਸ਼ਨ ਨੇ ਉਹਨਾਂ ਨੂੰ ਅਸੀਂ ਫਾਈਨਲਾਈਜ਼ ਕਰਕੇ ਇਹਦੀ ਇੱਕ ਅਸੀਂ ਇਲੈਕਸ਼ਨ ਪ੍ਰੋਸੀਜਰ ਅਡੋਪਟ ਕਰਕੇ ਜਿਹੜੇ ਬੱਚੇ ਨੇ ਇਹਨਾਂ ਨੂੰ ਅਸੀਂ ਬੱਚਿਆਂ ਤੋਂ ਵੋਟਿੰਗ ਕਰਵਾਵਾਂਗੇ ਵੀ ਕਿਹਨੂੰ ਉਹ ਜ਼ਿਆਦਾ ਵੋਟ ਕਰਕੇ ਸਪੋਰਟਸ ਮਿਨਿਸਟਰ ਬਣਾਉਣਾ ਚਾਹੁੰਦੇ ਨੇ ਜਾਂ ਡਿਸਿਪਲਿਨ ਮਿਨਿਸਟਰ ਹੋ ਗਿਆ ਜਾਂ ਕੁਝ ਹੋਰ ਵੀ ਜਿਹੜੀਆਂ ਅਸੀਂ ਬੱਚਿਆਂ ਲਈ ਅਸੀਂ ਕਮੇਟੀਆਂ ਗਠਨ ਕਰਾਂਗੇ ਉਹਨਾਂ ਲਈ ਨੋਮੀਨੇਸ਼ਨ ਆਉਣਗੀਆਂ ਸਾਡੇ ਕੋਲ। ਅਤੇ ਫਿਰ ਤੋਂ ਮੈਂ ਇੱਕ ਵਾਰ ਧੰਨਵਾਦ ਕਰਦਾ ਕਿਉਂਕਿ ਇਹ ਬੱਚੇ ਨੇ ਜਿਹੜੇ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਹੀ ਸਮਾਜ ਨੂੰ ਇੱਕ ਵਧੀਆ ਇੱਕ ਰੂਪ ਦੇਣਾ, ਅਤੇ ਗਰਾਊਂਡ ਲੈਵਲ ਤੋਂ ਪ੍ਰਾਇਮਰੀ ਲੈਵਲ ਤੋਂ ਜਿਹੜੀਆਂ ਇਹ ਚੀਜ਼ਾਂ ਨੇ ਬੱਚਿਆਂ ਦੇ ਵਿੱਚ ਆਉਣੀਆਂ, ਬੱਚਿਆਂ ਦਾ ਮਾਇੰਡ ਜਿਹੜਾ ਡਿਵੈਲਪ ਹੋਣਾ ਇਹਦੇ ਨਾਲ ਬੜਾ ਅੱਛਾ ਸਕੋਪ ਆ, ਅਤੇ ਬੜਾ ਅੱਛਾ ਪ੍ਰੋਜੈਕਟ ਆ। ਆਸ ਕਰਦਾ ਵੀ ਆਉਣ ਵਾਲੇ ਟਾਈਮ 'ਚ ਸਾਰੇ ਸਕੂਲਾਂ ਦੇ ਵਿੱਚ ਇਹ ਜਿਹੜੇ ਨੇ ਲਾਗੂ ਹੋਊਗਾ। जी बिल्कुल, आज प्राइमरी स्कूल सेक्टर 39 मोती नगर में इस चीज को जो है बाल संसद का गठन किया गया। डीसी साहब की तरफ से जो है स्कूल्स में, सरकारी स्कूलों में इस चीज का उपराला किया गया था और हमारे यहाँ पर सेक्टर 39 में प्रिंसिपल सुखदीर सेखो जी के द्वारा जो है आज इस चीज को जो है एक प्रैक्टिकल रूप दिया गया और स्कूल में एक फंक्शन करके पूरा तरीके से इस चीज को जो है बाल संसद का गठन किया गया और बहुत ही अच्छा देखने को मिला, जो कि हमें जहाँ तक इस एज में जाकर इन चीजों का पता चलता था या फिर किसी नामी प्राइवेट स्कूल्स में या फिर कॉलेजों में इस चीज को देखने को मिलता था। तो सरकार के द्वारा, डीसी साहब के द्वारा और स्कूल के प्रिंसिपल स्टाफ सभी की मेहनत सदके जो आज ये बाल संसद का गठन किया गया है, उसके लिए बहुत बहुत बधाई सभी को और सभी बच्चों को शुभकामनाएं कि आने वाले टाइम में भी ऐसे अगर अवसर मिलते हैं तो बच्चों को भी उन अवसर का लाभ उठाना चाहिए। लुधियाना लाइव दलित, इनका चार्ट रिपोर्ट।